ਐਸੇ ਲੋਗਨ ਸਿਉਂ ਕਿਆ ਕਹੀਏ। ਅੱਗੇ ਆਖਦੇ ਨੇ ਜੋ ਪ੍ਰਭ ਕੀਏ ਭਗਤ ਤੇ ਬਾਹਜ, ਬਾਹਜ ਦਾ ਅਰਥ ਹੈ ਬਾਹਰ। ਕਹਿੰਦੇ ਜਿਨ੍ਹਾਂ ਨੂੰ ਪ੍ਰਭੂ ਨੇ ਭਗਤੀ ਤੋਂ ਬਾਹਰ ਕਰ ਦਿੱਤਾ ਹੈ, ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਜਦੋਂ ਵੀ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਆਏਗੀ ਗੁਰਬਾਣੀ ਦੇ ਵਿੱਚ, ਉਹਦਾ ਅਰਥ ਹੁੰਦਾ ਹੈ ਭਗਤੀ। ਅਤੇ ਆਪਾਂ ਕੱਲ੍ਹ ਵੀ ਵਿਚਾਰਿਆ ਸੀਗਾ, ਵਿਣ ਗੁਣ ਕੀਤੇ ਭਗਤ ਨਾ ਹੋਏ। ਜਦੋਂ ਜਪ ਬਾਣੀ ਦੀ ਇਹ ਪੰਗਤੀ ਵੀ ਆਪਾਂ ਪੜ੍ਹਦੇ ਹਾਂ ਤੇ ਉੱਥੇ ਵੀ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਅਰਥ ਉੱਥੇ ਵੀ ਭਗਤੀ ਹੈ। ਵਿਣ ਗੁਣ ਕੀਤੇ, ਜਦੋਂ ਤੱਕ ਗੁਣਾਂ ਨੂੰ ਧਾਰਨ ਨਹੀਂ ਕੀਤਾ ਜਾਂਦਾ ਆਪਣੇ ਜੀਵਨ ਦੇ ਵਿੱਚ, ਸੰਤੋਖ ਨੂੰ, ਦਇਆ ਨੂੰ, ਧੀਰਜ ਨੂੰ, ਉੱਦਮ ਨੂੰ, ਇਮਾਨਦਾਰੀ ਨੂੰ, ਦਇਆ ਨੂੰ, ਜਦੋਂ ਤੱਕ ਇਹਨਾਂ ਗੁਣਾਂ ਨੂੰ ਧਾਰਨ ਨਹੀਂ ਕੀਤਾ ਜਾਂਦਾ ਤਦ ਤੱਕ ਭਗਤੀ ਵੀ ਨਹੀਂ ਹੋ ਸਕਦੀ। ਕਿਉਂਕਿ ਗੁਣਾਂ ਨੂੰ ਧਾਰਨ ਕਰਨ ਦਾ ਨਾਮ ਹੀ ਭਗਤੀ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ, ਭਲਿਆ ਜਦੋਂ ਤੱਕ ਗੁਣਾਂ ਨੂੰ ਧਾਰਨ ਨਹੀਂ ਕਰੇਗਾ ਭਗਤੀ ਨਹੀਂ ਹੋਏਗੀ। ਗੁਣਾਂ ਨੂੰ ਧਾਰਨ ਕਰ ਲਏਗਾ ਆਟੋਮੈਟਿਕਲੀ ਤੇਰੀ ਭਗਤੀ ਆਪੇ ਹੀ ਸ਼ੁਰੂ ਹੋ ਜਾਏਗੀ, ਅਤੇ ਇਹ ਭਗਤੀ ਸਦੀਵ ਚੱਲਣ ਵਾਲੀ ਹੈ। ਹੁਣ ਕਹਿੰਦੇ ਨੇ ਜੋ ਪ੍ਰਭ ਕੀਏ ਭਗਤ ਤੇ ਬਾਹਜ, ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਪ੍ਰਭੂ ਨੇ ਭਗਤੀ ਤੋਂ ਬਾਹਰ ਕਰ ਦਿੱਤਾ ਹੈ। ਹੁਣ ਗੌਰ ਕਰਿਓ, ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਐਸਾ ਕਿਹੜਾ ਰੱਬ ਹੈ ਜਿਹੜਾ ਲੋਕਾਂ ਨੂੰ ਭਗਤੀ ਤੋਂ ਬਾਹਰ ਕਰ ਦਿੰਦਾ ਹੈ। ਫਿਰ ਉਹਨਾਂ ਲੋਕਾਂ ਦੀ ਗਲਤੀ ਥੋੜ੍ਹੀ ਨਾ ਹੋਈ, ਗਲਤੀ ਤਾਂ ਫਿਰ ਰੱਬ ਦੀ ਨਾ ਹੋਈ, ਕਿਉਂਕਿ ਰੱਬ ਨੇ ਭਗਤੀ ਤੋਂ ਬਾਹਰ ਕੀਤਾ ਹੈ ਉਹਨਾਂ ਨੂੰ। ਵੇਖੋ, ਗੁਰਬਾਣੀ ਕਿਸੇ ਐਸੇ ਰੱਬ ਨੂੰ ਨਹੀਂ ਮੰਨਦੀ ਜਿਹੜਾ ਸਾਡੇ ਤੋਂ ਕਿਤੇ ਦੂਰ ਰਹਿੰਦਾ ਹੈ, ਗੁਰਬਾਣੀ ਉਹਨੂੰ ਨਹੀਂ ਮੰਨਦੀ। ਗੁਰਬਾਣੀ ਦੇ ਵਿੱਚ ਜਿਹੜੀ ਵਿਚਾਰ ਆਈ ਹੈ ਨਾ, ਗੁਰਬਾਣੀ ਵਿੱਚ ਆਖਿਆ ਗਿਆ ਈ ਭੈ ਬੀਠਲ, ਊ ਭੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਕਿ ਬੀਠਲ ਰੱਬ ਜਿਹੜਾ ਹੈ ਉਹ ਸਾਰੀਆਂ ਜਗ੍ਹਾਵਾਂ 'ਤੇ ਹੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਘੱਟ ਘੱਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ, ਇਹ ਜੱਗ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ, ਕਈ ਪ੍ਰਮਾਣ ਨੇ ਗੁਰਬਾਣੀ ਦੇ ਵਿੱਚ। ਹੁਣ ਗੌਰ ਕਰਿਓ, ਜਿਹੜੀ ਵਿਚਾਰ ਗੁਰਬਾਣੀ ਵਿੱਚ ਪ੍ਰਭੂ ਦੇ ਬਾਰੇ ਵਿੱਚ ਦਿੱਤੀ ਗਈ ਹੈ ਨਾ, ਪਹਿਲਾਂ ਉਸ ਨੂੰ ਸਮਝਣਾ ਬੜਾ ਜ਼ਰੂਰੀ ਹੈ। ਵੇਖੋ, ਜਿੰਨੀ ਕੁ ਗੱਲ ਮੈਨੂੰ ਸਮਝ ਆਈ ਹੈ ਮੈਂ ਓਨੀ ਕੁ ਤੁਹਾਡੇ ਨਾਲ ਸ਼ੇਅਰ ਕਰ ਸਕਦਾ ਹਾਂ। ਮੇਰਾ ਦਾਅਵਾ ਕੋਈ ਨਹੀਂ ਕਿ ਮੈਨੂੰ ਸਭ ਕੁਝ ਆਉਂਦਾ ਹੈ, ਮੈਨੂੰ ਸਭ ਕੁਝ ਪਤਾ ਹੈ, ਮੇਰੇ ਵਰਗਾ ਗਿਆਨੀ ਕੋਈ ਨਹੀਂ ਹੋ ਸਕਦਾ, ਕੋਈ ਦਾਅਵਾ ਨਹੀਂ ਮੇਰਾ। ਜਿੰਨਾ ਕੁ ਮੈਨੂੰ ਪਤਾ ਲੱਗਾ ਹੈ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ, ਜਿੰਨੀ ਕੁ ਮੈਨੂੰ ਸੋਝੀ ਆਈ ਹੈ, ਓਨੀ ਕੁ ਵਿਚਾਰ ਹੀ ਮੈਂ ਤੁਹਾਡੇ ਨਾਲ ਸਾਂਝੀ ਕਰ ਸਕਦਾ ਹਾਂ। ਮੇਰੇ ਤੋਂ ਵੱਧ ਵੀ ਬਹੁਤ ਲੋਕ ਐਸੇ ਹੋਣਗੇ ਜਿਨ੍ਹਾਂ ਨੂੰ ਮੇਰੇ ਤੋਂ ਵੱਧ ਵੀ ਬਹੁਤ ਕੁਝ ਪਤਾ ਹੋਵੇਗਾ, ਪਰ ਜਿੰਨਾ ਕੁ ਮੈਨੂੰ ਪਤਾ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਜੋ ਮੈਨੂੰ ਸਮਝ ਆਇਆ। ਜਦੋਂ ਗੁਰਬਾਣੀ ਵਿੱਚ ਇਹ ਗੱਲ ਆਉਂਦੀ ਹੈ ਨਾ ਕਿ ਰੱਬ ਸਾਰੀ ਜਗ੍ਹਾ 'ਤੇ ਹੀ ਹੈ, ਉਹ ਘਟਾ ਘਟਾਂ ਦੇ ਵਿੱਚ ਹੈ, ਤਾਂ ਗੌਰ ਕਰਿਓ ਇਹ ਵੀ ਗੱਲ ਆਈ ਹੈ ਕਿ ਰੱਬ ਅਜੂਨੀ ਹੈ, ਉਹਦੀ ਕੋਈ ਜੂਨ ਨਹੀਂ ਹੈ। ਸਾਡੀ ਜੂਨ ਹੈ, ਮਨੁੱਖ ਦੀ ਜੂਨ ਹੈ ਸਾਡੀ, ਕੁੱਤੇ ਦੀ ਜੂਨ ਪਸ਼ੂ ਦੀ ਹੈ, ਤੋਤੇ ਦੀ ਜੂਨ ਪੰਛੀ ਦੀ ਹੈ, ਇਸੇ ਤਰ੍ਹਾਂ ਬੇਅੰਤ ਜੂਨਾਂ ਨੇ, ਅਸੀਂ ਸਾਰੇ ਦੇ ਸਾਰੇ ਜੂਨਾਂ ਦੇ ਵਿੱਚ ਹਾਂ। ਪਰ ਜਦੋਂ ਰੱਬ ਦੀ ਗੱਲ ਆਉਂਦੀ ਹੈ, ਪ੍ਰਭੂ ਦੀ ਗੱਲ ਆਉਂਦੀ ਹੈ, ਤੇ ਗੁਰਬਾਣੀ ਦੇ ਵਿੱਚ ਅਜੂਨੀ ਲਿਖਿਆ ਗਿਆ ਹੈ, ਸੰਕਟ ਨਹੀਂ ਪਰੇ, ਜੋਨ ਨਹੀਂ ਆਵੇ। ਕਿਹਦੀ ਗੱਲ ਹੋ ਰਹੀ ਹੈ? ਰੱਬ ਦੀ। ਕਹਿੰਦੇ ਰੱਬ ਦੇ ਉੱਤੇ ਕਦੀ ਵੀ ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਪੈਂਦਾ, ਸੰਕਟ ਨਹੀਂ ਪਰੇ, ਤੇ ਜਿਹਦੇ ਉੱਤੇ ਸੰਕਟ ਪੈ ਜਾਵੇ ਨਾ ਉਹ ਰੱਬ ਹੋ ਨਹੀਂ ਸਕਦਾ। ਰੱਬ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਪੈਂਦਾ, ਤੇ ਜਿਹਦੇ ਉੱਤੇ ਸੰਕਟ ਪੈ ਜਾਵੇ ਉਹ ਰੱਬ ਨਹੀਂ ਹੋ ਸਕਦਾ। ਇਹ ਗੁਰਬਾਣੀ ਦਾ ਫੈਸਲਾ ਹੈ, ਸੰਕਟ ਨਹੀਂ ਪਰੇ, ਜੋਨ ਨਹੀਂ ਆਵੇ। ਰੱਬ ਕਿਸੇ ਜੂਨੀ ਵਿੱਚ ਨਹੀਂ ਆਉਂਦਾ, ਉਹਦਾ ਕੋਈ ਸਰੀਰ ਨਹੀਂ ਹੈ, ਸਾਡੇ ਵਰਗਾ ਆਕਾਰ ਨਹੀਂ ਹੈ। ਆਪਾਂ ਸੁਖਮਨੀ ਦੀ ਬਾਣੀ ਵਿੱਚ ਪੜ੍ਹਦੇ ਹਾਂ ਨਾ, ਰੂਪ ਨਾ, ਰੇਖ ਨਾ, ਰੰਗ ਕਿਛ, ਤ੍ਰਿਹੇ ਗੁਣ ਤੇ ਪ੍ਰਭ ਭਿੰਨ। ਰੱਬ ਜੀ ਦਾ ਕੋਈ ਰੂਪ ਨਹੀਂ ਹੈ, ਸਾਡਾ ਰੂਪ ਹੈ,
ਰੱਬ ਜੀ ਦਾ ਕੋਈ ਰੂਪ ਨਹੀਂ ਹੈ, ਸਾਡਾ ਰੰਗ ਹੈ ਰੱਬ ਜੀ ਦਾ ਕੋਈ ਰੰਗ ਨਹੀਂ ਹੈ, ਸਾਡਾ ਆਕਾਰ ਹੈ ਰੱਬ ਜੀ ਦਾ ਕੋਈ ਆਕਾਰ ਨਹੀਂ ਹੈ, ਉਹ ਇਹਨਾਂ ਤਿੰਨਾਂ ਚੀਜ਼ਾਂ ਤੋਂ ਪਰੇ ਹੈ, ਤਿੰਨਾਂ ਚੀਜ਼ਾਂ ਤੋਂ ਪਰੇ ਹੈ। ਤਾਂਹੀਓ ਕਹਿ ਦਿੱਤਾ ਸੰਕਟ ਨਹੀਂ ਪਰੈ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾਕੋ ਰੇ ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੇ ਮਾਈ ਨਾ ਬਾਪੋ ਰੇ। ਕਬੀਰ ਜੀ ਕਹਿੰਦੇ ਮੇਰਾ ਠਾਕੁਰ ਐਸਾ ਹੈ ਜਿਹਦਾ ਮਾਈ ਬਾਪ ਕੋਈ ਨਹੀਂ ਹੈ, ਜਿਹਦਾ ਮਾਤਾ ਪਿਤਾ ਕੋਈ ਨਹੀਂ ਹੈ। ਵੇਖੋ ਇਸ ਤੋਂ ਵੱਧ ਕਲੀਅਰ ਕੱਟ ਗੱਲ ਹੋਰ ਕਿਹੜੀ ਹੋ ਸਕਦੀ ਹੈ। ਕਬੀਰ ਜੀ ਕਹਿੰਦੇ ਮੇਰਾ ਸੁਆਮੀ ਉਹ ਹੈ ਜਿਹਦਾ ਮਾਤਾ ਪਿਤਾ ਹੀ ਕੋਈ ਨਹੀਂ ਹੈ, ਜਿਹਦਾ ਮਾਤਾ ਪਿਤਾ ਹੋਏਗਾ ਉਹ ਰੱਬ ਹੋ ਨਹੀਂ ਸਕਦਾ। ਹੁਣ ਡਿਸਾਈਡ ਬੰਦੇ ਆਪ ਕਰ ਲੈਣ ਕਿ ਜਿਨ੍ਹਾਂ ਦੇ ਮਾਤਾ ਪਿਤਾ ਹੈਗੇ ਨੇ ਜਾਂ ਹੋਏ ਸੀਗੇ ਕਿ ਉਹ ਰੱਬ ਹੋ ਸਕਦੇ ਨੇ? ਜੇ ਉਹ ਕਹਿੰਦੇ ਨੇ ਵੀ ਹੋ ਸਕਦੇ ਨੇ ਫਿਰ ਉਹ ਗੁਰਬਾਣੀ ਤੋਂ ਉਲਟ ਜਾ ਰਹੇ ਨੇ। ਤੇ ਕਈ ਲੋਕ ਕਹੀ ਜਾਂਦੇ ਨੇ ਫਿਰ ਵੀ ਬੰਦਿਆਂ ਨੂੰ ਵੀ ਇਹ ਫਲਾਣੇ ਬੰਦੇ ਜਾਂ ਇਹ ਫਲਾਣਾ ਬੰਦਾ, ਫਲਾਣਾ ਬਾਬਾ, ਫਲਾਣਾ ਡੇਰੇਦਾਰ, ਇਹ ਸਾਡਾ ਰੱਬ ਹੈ, ਉਹ ਇਸ ਪਾਸੇ ਨੂੰ ਤੁਰ ਪੈਂਦੇ ਨੇ। ਪਰ ਇੱਥੇ ਗੱਲ ਬੜੀ ਧਿਆਨ ਦੇਣ ਵਾਲੀ ਹੈ, ਇੱਥੇ ਸਹਿਭੰਗ ਦੀ ਗੱਲ ਹੈ ਕਿ ਰੱਬ ਦਾ ਕੋਈ ਮਾਤਾ ਪਿਤਾ ਨਹੀਂ ਹੈ, ਉਹ ਆਪਣੇ ਆਪ ਤੋਂ ਆਪ ਹੀ ਬਣਿਆ ਹੈ, ਉਸਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਕੋਈ ਮਾਤਾ ਪਿਤਾ ਨਹੀਂ ਹੈ, ਸਹਿਭੰਗ। ਹੁਣ ਇਹ ਨੁਕਤੇ ਨੇ ਜਿਹੜੇ ਉਹ ਸਮਝਣ ਵਾਲੇ ਨੇ, ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਆਕਾਰ ਨਹੀਂ। ਹੁਣ ਗੌਰ ਕਰਿਓ, ਜਿਹੜਾ ਐਸਾ ਰੱਬ ਹੈ ਜਿਹਦਾ ਰੂਪ ਰੰਗ ਆਕਾਰ ਕੋਈ ਹੈ ਹੀ ਨਹੀਂ ਹੈ, ਤੇ ਗੁਰਬਾਣੀ ਇਹ ਗੱਲ ਵੀ ਕਹਿ ਰਹੀ ਹੈ ਵੀ ਉਹ ਹਰ ਪਾਸੇ ਹੈ, ਸਾਡੇ ਵਿੱਚ ਵੀ ਹੈ, ਫਿਰ ਉਹ ਹੈ ਕੌਣ ਹੈ? ਵੇਖੋ ਮੈਨੂੰ ਤਾਂ ਇੰਨੀ ਗੱਲ ਸਮਝ ਆਈ ਹੈ ਵੀ ਮੇਰੇ ਅੰਦਰ ਰੱਬ ਜਦੋਂ ਵੱਸਦਾ ਹੈ ਨਾ, ਤੇ ਉਹ ਗੁਣਾਂ ਦੇ ਰੂਪ ਦੇ ਵਿੱਚ ਮੇਰੇ ਅੰਦਰ ਵੱਸਿਆ ਹੋਇਆ ਹੈ, ਗੁਣਾਂ ਦੇ ਰੂਪ ਦੇ ਵਿੱਚ ਉਹ ਸਾਡੇ ਸਾਰਿਆਂ ਦੇ ਅੰਦਰ ਹੀ ਹੈ। ਦੂਜੇ ਨੰਬਰ ਦੇ ਉੱਤੇ ਉਹ ਗਿਆਨ ਦੇ ਰੂਪ ਦੇ ਵਿੱਚ ਵੀ ਮੇਰੇ ਅੰਦਰ ਹੈ, ਕਿਉਂਕਿ ਜਦੋਂ ਅਸੀਂ ਇਹ ਵਾਕ ਪੜ੍ਹਦੇ ਹਾਂ, ਮੈਂ ਸਵੇਰੇ ਵੀ ਪੜ੍ਹਿਆ ਸੀਗਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ ਸਭ ਮੈਂ ਰਹਾ ਸਮਾਏ। ਹੁਣ ਜਦੋਂ ਸਤਿਗੁਰੂ ਦੇ ਬਾਰੇ ਵਿੱਚ ਵੀ ਇਹ ਗੱਲ ਕਹੀ ਜਾ ਰਹੀ ਵੀ ਸਭ ਮੈਂ ਰਹਾ ਸਮਾਏ, ਅਤੇ ਦੂਜੇ ਬੰਨੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਘੱਟ ਘੱਟ ਮੈਂ ਹਰਜੂ ਵਸੈ, ਗੱਲ ਸੇਮ ਹੈ ਨਾ, ਗੁਰੂ ਵੀ ਸਾਰਿਆਂ ਦੇ ਵਿੱਚ ਹੈ ਅਤੇ ਗੁਰੂ ਗਿਆਨ ਦੇ ਰੂਪ ਦੇ ਵਿੱਚ, ਵਿਵੇਕ ਦੇ ਰੂਪ ਦੇ ਵਿੱਚ ਸਾਡੇ ਅੰਦਰ ਬੈਠਾ ਹੈ। ਅਤੇ ਗੁਰਬਾਣੀ ਵਿੱਚ ਇਹ ਵੀ ਵਾਕ ਵੀ ਆਇਆ ਗੁਰ ਪਰਮੇਸ਼ਰ ਏਕੋ ਜਾਨ, ਵੀ ਗੁਰੂ ਅਤੇ ਪਰਮੇਸ਼ਰ ਇੱਕ ਹੈ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਮੈਨੂੰ ਤਾਂ ਇਹ ਗੱਲ ਸਮਝ ਆਉਂਦੀ ਹੈ ਕਿ ਪਰਮੇਸ਼ਰ ਮੇਰੇ ਅੰਦਰ ਗਿਆਨ ਦੇ ਰੂਪ ਦੇ ਵਿੱਚ ਵੀ ਬੈਠਾ ਹੋਇਆ, ਗੁਣਾਂ ਦੇ ਰੂਪ ਦੇ ਵਿੱਚ ਵੀ ਬੈਠਾ ਹੋਇਆ। ਅਤੇ ਜਦੋਂ ਇਹ ਸਾਰੀ ਕਾਇਨਾਤ ਦੀ ਆਪਾਂ ਗੱਲ ਕਰ ਲਈਏ, ਕੁਦਰਤੀ ਜਿਹੜੇ ਨਿਯਮ ਨੇ ਨਾ, ਇਹ ਕੁਦਰਤੀ ਨਿਯਮ, ਇਹਨਾਂ ਨੂੰ ਵੀ ਅਸੀਂ ਇੰਜ ਕਹਿ ਲਈਏ ਕਿ ਇਹ ਵੀ ਜਿਵੇਂ ਸਾਡਾ ਰੱਬ ਹੀ ਹੈ। ਕਿਉਂਕਿ ਗੌਰ ਕਰਿਓ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਆਪਾਂ ਰੱਬ ਦੇ ਬਾਰੇ 'ਚ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਹ ਸ਼ੁਰੂ ਤੋਂ ਹੈ, ਹੁਣ ਵੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗਾ। ਮੈਨੂੰ ਤਾਂ ਮੇਰੇ ਸਾਹਮਣੇ ਆਹੀ ਕੁਝ ਨਜ਼ਰ ਆਉਂਦਾ ਹੈ ਕਿ ਜਿਸ ਰੱਬ ਦੀ ਗੱਲ ਗੁਰਬਾਣੀ ਕਰਦੀ ਪਈ ਹੈ ਨਾ, ਪਹਿਲੇ ਨੰਬਰ ਦੇ ਉੱਤੇ ਜੇ ਗੁਣਾਂ ਦੀ ਗੱਲ ਕਰ ਲਈਏ, ਗੁਣ ਵੇਖੋ ਪਹਿਲਾਂ ਵੀ ਹੈਗੇ ਸੀਗੇ, ਜਿਹੜੇ ਪੁਰਾਣੇ ਲੋਕ ਸਨ 1000 ਸਾਲ ਪਹਿਲਾਂ, 2000 ਸਾਲ ਪਹਿਲਾਂ, 10000 ਸਾਲ ਪਹਿਲਾਂ ਗੁਣ ਉਹਨਾਂ ਦੇ ਪੱਲੇ ਵੀ ਹੁੰਦੇ ਸੀਗੇ, ਗੁਣ ਅੱਜ ਵੀ ਹੈਗੇ ਨੇ ਅਤੇ ਗੁਣਾਂ ਨੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿਣਾ ਹੈ। ਇਹ ਡਿਸਟਰੋਏ ਹੋਣ ਵਾਲੇ ਨਹੀਂ, ਇਹ ਨਾਸ਼ ਹੋਣ ਵਾਲੇ ਨਹੀਂ, ਇਹ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜੇ ਗਿਆਨ ਦੀ ਗੱਲ ਕਰ ਲਓ, ਵਿਵੇਕ ਦੀ ਗੱਲ ਕਰ ਲਓ, ਇਹ ਗਿਆਨ ਪਹਿਲਾਂ ਵੀ ਸੀਗਾ, ਅੱਜ ਵੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗਾ। ਇਹ ਗਿਆਨ ਕਦੀ ਨਾਸ਼ ਹੋਣ ਵਾਲਾ ਨਹੀਂ ਹੈ, ਇਹ ਕਦੀ ਨਾਸ਼ ਹੋਣ ਵਾਲਾ ਨਹੀਂ ਹੈ। ਅਤੇ ਜਿਹੜੇ ਕੁਦਰਤੀ ਨਿਯਮ ਨੇ, ਇਹ ਕੁਦਰਤੀ ਨਿਯਮ ਜਿਹੜੇ ਨੇ, ਇਹ ਵੀ ਪਹਿਲਾਂ ਵੀ ਵਾਪਰਦੇ ਸੀਗੇ, ਅੱਜ ਵੀ ਵਾਪਰ ਰਹੇ ਨੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਭ ਕੁਝ ਇਸੇ ਤਰੀਕੇ ਦੇ ਨਾਲ ਹੀ ਚੱਲਦਾ ਰਹਿਣਾ ਹੈ। ਕਿਉਂਕਿ ਜਦੋਂ ਇੱਕ ਨਿਯਮ ਬਣ ਜਾਂਦਾ ਹੈ ਨਾ, ਉਹ ਨਿਯਮ ਫਿਰ ਟੁੱਟਦਾ ਨਹੀਂ ਹੈ, ਕਿਉਂਕਿ ਇਹ ਅਟਲ ਬੱਝਵੇਂ ਨਿਯਮ ਨੇ। ਤੁਸੀਂ ਵੇਖੋ, ਇੱਕ ਨਿਯਮ ਹੈ, ਐਗਜ਼ਾਮਪਲ ਦਿੰਦਾ, ਇੱਕ ਨਿਯਮ ਹੈ, ਪਾਣੀ ਪੀਓ ਪਿਆਸ ਬੁੱਝਦੀ ਹੈ। ਅੱਜ ਤੋਂ 10000 ਸਾਲ ਪਹਿਲਾਂ ਕੋਈ ਬੰਦਾ ਪਾਣੀ ਪੀਵੇ
ਉਹਦੀ ਪਿਆਸ ਵੀ ਬੁੱਝਦੀ ਸੀ, ਅੱਜ ਪੀ ਲਵੇ ਪਿਆਸ ਬੁੱਝਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੰਦਾ ਪਾਣੀ ਪੀਏਗਾ ਉਹਦੀ ਵੀ ਪਿਆਸ ਬੁੱਝੇਗੀ। ਇਹ ਕੁਦਰਤ ਦਾ ਇੱਕ ਨਿਯਮ ਹੈ। ਅੱਗ ਦਾ ਕੰਮ ਹੈ ਸਾੜਨਾ, ਅੱਗ ਪਹਿਲਾਂ ਵੀ ਸਾੜਦੀ ਸੀ, ਅੱਜ ਵੀ ਸਾੜਦੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾੜੇਗੀ ਹੀ ਸਾੜੇਗੀ। ਇਸ ਤਰ੍ਹਾਂ ਨਹੀਂ ਹੋਏਗਾ ਕਿ ਪਾਣੀ ਪਿਆਸ ਬੁਝਾਉਣੀ ਬੰਦ ਕਰ ਦੇਵੇਗਾ, ਅੱਗ ਸਾੜਨਾ ਬੰਦ ਕਰ ਦੇਵੇਗੀ। ਇਸੇ ਕਰਕੇ ਗੁਰਬਾਣੀ ਸਾਨੂੰ ਇਹ ਗੱਲ ਸਮਝਾਉਂਦੀ ਹੈ ਕਿ ਵੇਖ ਭਲਿਆ ਹਰ ਪਾਸੇ ਹੀ ਕੁਦਰਤ ਦੇ ਨਿਯਮ ਜਿਹੜੇ ਨੇ ਨਾ ਉਹ ਵਾਪਰਦੇ ਪਏ ਨੇ। ਜੇ ਤੂੰ ਆਪਣੀ ਜ਼ਿੰਦਗੀ ਨੂੰ ਵੀ ਸਵਾਰਨਾ ਹੈ ਨਾ ਤਾਂ ਉਹਦੇ ਵਾਸਤੇ ਵੀ ਤੈਨੂੰ ਕੁਦਰਤ ਦੇ ਨਿਯਮਾਂ ਨੂੰ ਸਮਝਣਾ ਪਵੇਗਾ। ਜੇਕਰ ਤੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਲਏਗਾ, ਆਪਣਾ ਜੀਵਨ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਜਿਉਣਾ ਸ਼ੁਰੂ ਕਰ ਦੇਵੇਂਗਾ ਨਾ, ਕੁਦਰਤ ਦੇ ਨਿਯਮ ਨੂੰ ਸਮਝ ਅਤੇ ਵੇਖ ਤੇਰੇ ਵਾਸਤੇ ਕੀ ਸਹੀ ਹੈ, ਉਸ ਪਾਸੇ ਨੂੰ ਉੱਦਮ ਕਰ। ਜੇ ਤੂੰ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ, ਸੱਚ ਕਰਕੇ ਜਾਣੀ ਤੂੰ ਮਨ ਕਰਕੇ ਕਦੀ ਦੁਖੀ ਨਹੀਂ ਹੋਵੇਂਗਾ, ਤੂੰ ਮਨ ਕਰਕੇ ਕਦੀ ਪਰੇਸ਼ਾਨ ਨਹੀਂ ਹੋਵੇਂਗਾ। ਅੱਜ ਜਿੰਨਾ ਵੀ ਪੋਲਿਊਸ਼ਨ ਨਜ਼ਰ ਆ ਰਿਹਾ ਹੈ ਇਹ ਕਿਹਦਾ ਕੀਤਾ ਕਰਾਇਆ, ਸਾਰਾ ਕੁਝ ਬੰਦੇ ਦਾ ਹੀ ਕੀਤਾ ਕਰਾਇਆ, ਇਹ ਐਕਸ਼ਨ ਦਾ ਰਿਐਕਸ਼ਨ ਹੈ। ਕਿਸੇ ਸਮੇਂ ਬੰਦੇ ਨੇ ਆਪ ਹੀ ਇਹ ਕੰਮ ਖਰਾਬ ਕੀਤਾ ਹੈ, ਆਪ ਹੀ ਇੱਕ ਐਕਸ਼ਨ ਲਿਆ ਅਤੇ ਉਸ ਐਕਸ਼ਨ ਦਾ ਰਿਐਕਸ਼ਨ ਜਿਹੜਾ ਹੈ ਅੱਜ ਵੇਖਣ ਵਾਸਤੇ ਮਿਲਦਾ ਪਿਆ ਹੈ। ਇਸੇ ਤਰੀਕੇ ਨਾਲ ਜਿਹੜੀ ਗੱਲ ਆਪਾਂ ਕੱਲ੍ਹ ਵੀ ਕੀਤੀ ਸੀ ਕਿ ਇੱਕ ਕੁਦਰਤੀ ਨਿਯਮ ਹੈ ਕਿ ਜਿਹੋ ਜਿਹਾ ਤੁਸੀਂ ਬੀਜਦੇ ਹੋ ਉਹੋ ਜਿਹਾ ਵੱਢਣਾ ਪੈਂਦਾ ਹੈ। ਹੁਣ ਗੁਰਬਾਣੀ ਸਾਨੂੰ ਇਹੀ ਤਾਂ ਸਮਝਾ ਰਹੀ ਹੈ ਕਿ ਭਲਿਆ ਇਸ ਗੱਲ ਨੂੰ ਸਮਝ ਲੈ। ਇਸ ਕਰਕੇ ਇਹ ਗੱਲ ਚੇਤੇ ਰੱਖ ਕਿ ਜਦੋਂ ਵੀ ਬੀਜ ਬੀਜਣਾ ਹੈ, ਜਦੋਂ ਵੀ ਕੋਈ ਕਰਮ ਕਰਨਾ ਹੈ ਤਾਂ ਨੇਕ ਕਰਮ ਕਰਨਾ ਹੈ, ਚੰਗਾ ਕਰਮ ਕਰੀ ਆਪਣੇ ਜੀਵਨ ਦੇ ਵਿੱਚ ਤਾਂ ਕਿ ਉਹਦਾ ਰਿਜ਼ਲਟ ਜਿਹੜਾ ਹੈ ਨਾ ਉਹ ਵੀ ਚੰਗਾ ਹੋਵੇ। ਜੇ ਤੂੰ ਭੈੜਾ ਕਰਮ ਕੀਤਾ ਉਹਦਾ ਰਿਜ਼ਲਟ ਆਟੋਮੈਟਿਕਲੀ ਭੈੜਾ ਹੋਏਗਾ, ਕਿਉਂਕਿ ਤੈਨੂੰ ਕਰਮ ਕਰਨ ਦੇ ਪ੍ਰਤੀ ਖੁੱਲ੍ਹਾ ਛੱਡਿਆ ਗਿਆ ਹੈ। ਪਰ ਜਦੋਂ ਤੂੰ ਕਰਮ ਕਰ ਲਏਗਾ ਉਸ ਤੋਂ ਬਾਅਦ ਇਹ ਨਿਯਮ ਤੇਰੇ ਉੱਤੇ ਲਾਗੂ ਹੋ ਜਾਂਦਾ ਹੈ ਕਿ ਜਿਹੋ ਜਿਹਾ ਤੂੰ ਬੀਜੇਗਾ ਉਹੋ ਜਿਹਾ ਤੈਨੂੰ ਵੱਢਣਾ ਪਵੇਗਾ। ਜਿਹਾ ਬੀਜੈ ਸੋ ਲੁਣੈ ਕਰਮਾਂ ਸੰਦੜਾ ਖੇਤ। ਇਸ ਕਰਕੇ ਧਿਆਨ ਦੇ ਨਾਲ ਬੀਜ ਬੀਜੀ, ਇਸ ਗੱਲ ਨੂੰ ਚੇਤੇ ਰੱਖੀ। ਮੈਨੂੰ ਤਾਂ ਗੁਰੂ ਸਵਾਰਿਓ ਇੰਨੀ ਕੁ ਗੱਲ ਸਮਝ ਆਉਂਦੀ ਹੈ ਵੀ ਜਿਸ ਰੱਬ ਦਾ ਜ਼ਿਕਰ ਗੁਰਬਾਣੀ ਵਿੱਚ ਆ ਰਿਹਾ ਹੈ ਨਾ ਉਹ ਰੱਬ ਮੇਰੇ ਅੰਦਰ ਵੀ ਹੈ, ਸਾਰੀ ਕਾਇਨਾਤ ਦੇ ਵਿੱਚ ਵੀ ਹੈ, ਉਹ ਗੁਣਾਂ ਦੇ ਰੂਪ ਦੇ ਵਿੱਚ, ਗਿਆਨ ਦੇ ਰੂਪ ਦੇ ਵਿੱਚ, ਕੁਦਰਤੀ ਨਿਯਮਾਂ ਦੇ ਰੂਪ ਦੇ ਵਿੱਚ ਹਰ ਪਾਸੇ ਹੀ ਫੈਲਿਆ ਹੋਇਆ ਹੈ। ਜੇ ਅਸੀਂ ਗਿਆਨ ਦੀ ਗੱਲ ਕਰੀਏ ਆਪਣੇ ਜੀਵਨ ਦੇ ਵਿੱਚ, ਗੁਣਾਂ ਦੀ ਗੱਲ ਕਰੀਏ, ਜੇ ਅਸੀਂ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਸਹੀ ਪਾਸੇ ਨੂੰ ਤੁਰਨ ਦੀ ਗੱਲ ਕਰੀਏ, ਸਾਨੂੰ ਜ਼ਿੰਦਗੀ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਸਕਦੀ। ਅਸੀਂ ਆਪਣੇ ਜੀਵਨ ਨੂੰ ਵੀ ਸਵਾਰ ਸਕਦੇ ਹਾਂ, ਆਪਣੇ ਸਮਾਜ ਨੂੰ ਵੀ ਸਵਾਰ ਸਕਦੇ ਹਾਂ, ਇਸ ਪੂਰੀ ਦੀ ਪੂਰੀ ਕਾਇਨਾਤ ਨੂੰ ਸਵਾਰਿਆ ਜਾ ਸਕਦਾ ਹੈ। ਬਸ ਗੱਲ ਇਹ ਹੈ, ਉੱਦਮ ਮੈਨੂੰ ਕਰਨਾ ਪੈਣਾ, ਉੱਦਮ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਹੁਣ ਜਦੋਂ ਇਹ ਗੱਲ ਗੁਰਬਾਣੀ ਵਿੱਚ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਨਾ ਕਿ ਜੋ ਪ੍ਰਭ ਕੀਏ ਭਗਤ ਤੇ ਬਾਹਜ, ਇੱਥੇ ਪ੍ਰਭ ਜਦੋਂ ਆਪਾਂ ਸਮਝਣਾ ਹੈ, ਇੱਥੇ ਪ੍ਰਭ ਦੇ ਅਰਥ ਕਰ ਲਓ ਕੁਦਰਤੀ ਨਿਯਮ। ਹੁਣ ਕੁਦਰਤੀ ਨਿਯਮ ਇਹ ਹੈ ਕਿ ਜਿਹੋ ਜਿਹਾ ਤੁਸੀਂ ਬੀਜ ਬੀਜਦੇ ਹੋ ਉਹੋ ਜਿਹਾ ਤੁਹਾਨੂੰ ਵੱਢਣਾ ਪੈਂਦਾ ਹੈ, ਜਿਹੋ ਜਿਹਾ ਤੁਸੀਂ ਕਰਮ ਕਰਦੇ ਹੋ ਉਹਦਾ ਰਿਜ਼ਲਟ ਉਸੇ ਤਰ੍ਹਾਂ ਦਾ ਹੁੰਦਾ ਹੈ। ਕਹਿੰਦੇ ਹੁਣ ਨਾ ਬੰਦੇ ਨੇ ਕੀਤਾ ਪਤਾ ਕੀ ਹੈ, ਇਹਨੇ ਗੁਣਾਂ ਵਾਲੇ ਪਾਸੇ ਨੂੰ ਉੱਦਮ ਕੀਤਾ ਨਹੀਂ, ਸੰਤੋਖ ਵਾਲੇ ਪਾਸੇ ਨੂੰ, ਦਇਆ ਵਾਲੇ ਪਾਸੇ ਨੂੰ, ਧੀਰਜ ਵਾਲੇ ਪਾਸੇ ਨੂੰ, ਇਮਾਨਦਾਰੀ ਵਾਲੇ ਪਾਸੇ ਨੂੰ ਉੱਦਮ ਨਹੀਂ ਕੀਤਾ। ਇਹਨੇ ਕੀਤਾ ਕਿਹੜੇ ਪਾਸੇ ਨੂੰ ਉੱਦਮ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭੈੜੇ ਪ੍ਰਭਾਵ ਵਾਲੇ ਪਾਸੇ ਨੂੰ ਉੱਦਮ ਕੀਤਾ, ਚੁਗਲੀ ਨਿੰਦਿਆ ਅਤੇ ਦੁਵੈਸ਼ ਈਰਖਾ ਵਾਲੇ ਪਾਸੇ ਨੂੰ ਉੱਦਮ ਕੀਤਾ। ਹੁਣ ਇਸ ਉੱਦਮ ਦਾ ਰਿਜ਼ਲਟ ਕੀ ਨਿਕਲੇਗਾ, ਜਿਹੜਾ ਬੰਦਾ ਚੁਗਲੀ ਨਿੰਦਿਆ ਈਰਖਾ ਵਾਲੇ ਪਾਸੇ ਨੂੰ ਉੱਦਮ ਕਰੇਗਾ ਉਹਦਾ ਰਿਜ਼ਲਟ ਵੀ ਇਹੀ ਨਿਕਲੇਗਾ ਕਿ ਉਹਦੇ ਜੀਵਨ ਦੇ ਵਿੱਚ ਉਹਨੂੰ ਖੁਆਰੀ ਹੀ ਪੱਲੇ ਪੈਣੀ ਹੈ, ਹਰ ਬਿਸਰਤ ਸਦਾ ਖੁਆਰੀ, ਉਹਦੇ ਪੱਲੇ ਖੁਆਰੀ ਪੈਣੀ ਹੈ। ਹੁਣ ਇਹ ਕੁਦਰਤੀ ਨਿਯਮ ਹੈ ਜਿਹੜਾ, ਇਹਦੇ ਕਰਕੇ ਵਾਪਰਿਆ ਕੀ, ਕਹਿੰਦੇ ਇਹ ਨਾ ਭਗਤੀ ਤੋਂ ਦੂਰ ਹੋ ਗਿਆ। ਜੋ ਪ੍ਰਭ ਕੀਏ ਭਗਤ ਤੇ ਬਾਹਜ, ਭਗਤ ਆਪਾਂ ਸਮਝ ਕੇ ਹਟੇ ਹਾਂ, ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਉਹਦਾ ਅਰਥ ਕੀ ਹੈ, ਗੁਣ। ਕਹਿੰਦੇ ਜਦੋਂ ਇਹਨੇ ਗਲਤ ਪਾਸੇ ਨੂੰ ਉੱਦਮ ਕਰਨਾ ਸ਼ੁਰੂ ਕੀਤਾ, ਵਿਕਾਰਾਂ ਵਾਲੇ ਪਾਸੇ ਨੂੰ ਉੱਦਮ ਕਰਨਾ ਸ਼ੁਰੂ ਕੀਤਾ, ਆਟੋਮੈਟਿਕਲੀ ਹੋਇਆ ਕਿ ਇਹ ਚੰਗੇ ਗੁਣਾਂ ਵਾਲੇ ਪਾਸੇ ਤੋਂ ਆਪੇ ਹੀ ਦੂਰ ਹੋ ਗਿਆ। ਜੋ ਪ੍ਰਭ ਕੀ ਹੈ ਭਗਤ ਤੇ ਬਾਹਜ, ਕਿਉਂਕਿ ਪ੍ਰਭ ਦੇ ਅਰਥ ਆਪਾਂ ਕੀ ਕੀਤੇ, ਕੁਦਰਤੀ ਨਿਯਮ।
ਵੀ ਉਹ ਆਟੋਮੈਟਿਕਲੀ ਇਹ ਆਪੇ ਪਾਸੇ ਹੋ ਗਿਆ। ਜੋ ਪ੍ਰਭ ਕੀਏ ਭਗਤ ਤੇ ਬਾਹਜ, ਕਹਿੰਦੇ ਜਿਹੜੇ ਲੋਕ ਐਸੇ ਨੇ ਨਾ ਜਿਹੜੇ ਆਪਣੇ ਕੀਤੇ ਹੋਏ ਕਰਮ ਦੇ ਕਰਕੇ ਹੀ ਭਗਤੀ ਤੋਂ ਬਾਹਰੇ ਹੋ ਗਏ ਨੇ, ਗੁਣਾਂ ਤੋਂ ਬਾਹਰੇ ਹੋ ਗਏ ਨੇ, ਗੁਣਾਂ ਤੋਂ ਸੱਖਣੇ ਹੋ ਗਏ ਨੇ। ਅਗਲੀ ਗੱਲ ਆਖੀ, ਤਿੰਨ ਤੇ ਸਦਾ ਡਰਾਨੇ ਰਹੀ ਹੈ। ਕਹਿੰਦੇ ਜਿਹੜੇ ਐਸੇ ਮਨੁੱਖ ਨੇ ਨਾ ਇਹਨਾਂ ਤੋਂ ਸਦਾ ਡਰ ਕੇ ਰਹਿਣਾ ਚਾਹੀਦਾ ਹੈ, ਇਹਨਾਂ ਤੋਂ ਡਰ ਕੇ ਰਹੋ। ਵੈਸੇ ਗੁਰਬਾਣੀ ਪਤਾ ਕੀ ਕਹਿੰਦੀ ਹੈ, ਨਿਡਰ ਹੋ, ਇਹੀ ਗੱਲ ਸਿਖਾਈ ਜਾਂਦੀ ਨਾ, ਨਿਰਭਉ ਦੀ ਗੱਲ ਸਾਨੂੰ ਸਿਖਾਈ ਜਾਂਦੀ ਹੈ ਵੀ ਨਿਰਭਉ ਹੋਣਾ ਹੈ, ਡਰਨਾ ਨਹੀਂ ਹੈ ਕਿਸੇ ਤੋਂ। ਪਰ ਇੱਥੇ ਬਾਬਾ ਕਬੀਰ ਜੀ ਨੇ ਕਿਹਾ, ਕਹਿੰਦੇ ਜਿਹੜੇ ਬੰਦੇ ਐਸੇ ਨੇ ਨਾ ਜਿਨ੍ਹਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭੈੜੇ ਪ੍ਰਭਾਵ ਨਾਲ ਸਾਂਝ ਪਾਈ ਹੋਈ ਹੈ ਅਤੇ ਗੁਣਾਂ ਤੋਂ ਸੱਖਣੇ ਹੋ ਚੁੱਕੇ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਕੋਈ ਗੁਣ ਨਹੀਂ ਹੈਗਾ, ਐਸੇ ਬੰਦਿਆਂ ਤੋਂ ਡਰ ਕੇ ਰਿਹੋ। ਡਰ ਕੇ ਰਹਿਣ ਦਾ ਅਰਥ ਕੀ ਹੈ, ਦੂਰ ਦੂਰ ਰਿਹੋ, ਇਹਨਾਂ ਦੇ ਲਾਗੇ ਨਾ ਜਾਇਓ। ਹੁਣ ਇਹ ਗੱਲ ਕਿਉਂ ਕਹੀ, ਕਿਉਂਕਿ ਜੇ ਲਾਗੇ ਚਲੇ ਗਏ, ਇਹਨਾਂ ਨਾਲ ਗੱਲਬਾਤ ਕੀਤੀ ਅਤੇ ਇਹਨਾਂ ਦੀ ਗੱਲਬਾਤ ਦਾ ਪ੍ਰਭਾਵ ਜੇਕਰ ਕਬੂਲ ਲਿਆ, ਵੇਖੋ ਉਹਨਾਂ ਨੂੰ ਸਮਝਾਉਣ ਵਾਸਤੇ ਜਾਣਾ ਹੈ ਤਾਂ ਗੱਲ ਹੈ ਵੱਖਰੀ, ਜੇ ਤਾਂ ਉਹਨਾਂ ਨੂੰ ਸਮਝਾਉਣ ਵਾਸਤੇ ਜਾਣਾ ਫਿਰ ਤਾਂ ਗੱਲ ਹੈ ਵੱਖਰੀ। ਬਾਬਾ ਨਾਨਕ ਜੀ ਗਏ ਨੇ ਸੱਜਣ ਠੱਗ ਦੇ ਕੋਲ ਸਮਝਾਉਣ ਵਾਸਤੇ, ਪਰ ਬਾਬਾ ਨਾਨਕ ਜੀ ਨੇ ਸੱਜਣ ਠੱਗ ਦਾ ਪ੍ਰਭਾਵ ਨਹੀਂ ਕਬੂਲਿਆ, ਸੱਜਣ ਠੱਗ ਨੂੰ ਸਮਝਾਇਆ। ਬਾਬਾ ਨਾਨਕ ਜੀ ਭੂਮੀਏ ਚੋਰ ਦੇ ਕੋਲ ਗਏ ਨੇ ਉਹਨੂੰ ਸਮਝਾਉਣ ਵਾਸਤੇ, ਪਰ ਭੂਮੀਏ ਚੋਰ ਦਾ ਪ੍ਰਭਾਵ ਨਹੀਂ ਕਬੂਲਿਆ। ਪਰ ਆਮ ਬੰਦਾ ਜਿਹੜਾ ਮੇਰੇ ਵਰਗਾ, ਉਹ ਹੁਣ ਕਿਸੇ ਇਹੋ ਜਿਹੇ ਬੰਦੇ ਕੋਲ ਚਲਿਆ ਜਾਵੇ ਜਿਹੜਾ ਵਿਕਾਰਾਂ ਦੇ ਵਿੱਚ ਫਸਿਆ ਪਿਆ, ਧਸਿਆ ਪਿਆ, ਪੱਲੇ ਉਹਦੇ ਚੰਗੇ ਗੁਣ ਨਹੀਂ ਹੈਗੇ, ਅਤੇ ਇਹੋ ਜਿਹੇ ਬੰਦੇ ਦੀ ਸੰਗਤ ਕਰਨੀ ਸ਼ੁਰੂ ਕਰ ਦੇਵੇ, ਤਾਂ ਫਿਰ ਗੁਰਬਾਣੀ ਨੇ ਕੀ ਆਖਿਆ, ਗੁਰਬਾਣੀ ਨੇ ਆਖਿਆ ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਵੀ ਜਿਸ ਤਰ੍ਹਾਂ ਦੀ ਭਲਿਆ ਤੂੰ ਸੰਗਤ ਕਰੇਗਾ ਨਾ, ਤੈਨੂੰ ਫਲ, ਤੈਨੂੰ ਰਿਜ਼ਲਟ ਵੀ ਉਸੇ ਤਰ੍ਹਾਂ ਦਾ ਹੀ ਮਿਲਣਾ ਹੈ। ਇਸ ਕਰਕੇ ਜੇ ਤੇਰੇ ਪੱਲੇ ਸੱਚਾ ਗਿਆਨ ਨਹੀਂ ਹੈਗਾ ਤਾਂ ਖਾਸ ਕਰਕੇ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੀਂ ਜਿਹੜੇ ਭਗਤੀ ਤੋਂ ਬਾਹਰੇ ਨੇ, ਜਿਨ੍ਹਾਂ ਦੇ ਪੱਲੇ ਚੰਗੇ ਗੁਣ ਨਹੀਂ ਹੈਗੇ, ਉਹਨਾਂ ਤੋਂ ਡਰ ਕੇ ਰਹਿ, ਉਹਨਾਂ ਤੋਂ ਦੂਰ ਦੂਰ ਰਹਿ, ਉਹਨਾਂ ਦੇ ਲਾਗੇ ਨਾ ਜਾਈਂ, ਕਿਉਂਕਿ ਉਹਨਾਂ ਦਾ ਆਪਣਾ ਜੀਵਨ ਤਾਂ ਤਬਾਹ ਹੋਇਆ ਹੀ ਹੋਇਆ, ਉਹਨਾਂ ਨੇ ਤੇਰਾ ਵੀ ਕਰ ਦੇਣਾ। ਤੁਸੀਂ ਬਹੁਤ ਬੰਦੇ ਸਮਾਜ ਦੇ ਵਿੱਚ ਐਸੇ ਵੇਖ ਸਕਦੇ ਹੋ ਜਿਨ੍ਹਾਂ ਦੇ ਪੱਲੇ ਸੱਚ ਦੀ ਵਿਚਾਰ ਨਹੀਂ ਹੈ, ਚੰਗੀ ਵਿਚਾਰ ਨਹੀਂ ਹੈ। ਚੰਗੇ ਭਲੇ ਬੰਦੇ ਕਈ ਵਿਗੜਦੇ ਵੇਖੇ ਨੇ, ਉਹਨਾਂ ਦੀ ਸੰਗਤ ਦੇ ਵਿੱਚ ਜਾ ਕੇ ਜੀਵਨ ਤਬਾਹੀ ਵਾਲੇ ਪਾਸੇ ਨੂੰ ਤੁਰ ਪੈਂਦਾ ਹੈ। ਇੱਕ ਆਮ ਜਿਹਾ ਬੰਦਾ ਸੀਗਾ ਜਿਹੜਾ ਵਿਚਾਰਾ ਨੋਰਮਲ ਆਪਣੀ ਜ਼ਿੰਦਗੀ ਜਿਉਂਦਾ ਪਿਆ ਸੀਗਾ, ਕਿਸੇ ਇਹੋ ਜਿਹੇ ਦੀ ਸੰਗਤ ਕਰ ਲਈ ਅਤੇ ਉਹਦੇ ਪੱਲੇ ਜੋ ਸੀ ਨਾ ਉਹ ਇਹ ਸਾਰਾ ਕੁਝ ਸਿੱਖ ਕੇ ਬਹਿ ਗਿਆ। ਜੇ ਵਹਿਮ ਭਰਮ ਕਰਮ ਕਾਂਡ ਮਨ ਮੱਤਾਂ ਉਹ ਬੰਦਾ ਕਰਦਾ ਸੀਗਾ, ਹੁਣ ਇਹ ਆਮ ਜਿਹਾ ਬੰਦਾ ਜਿਹੜਾ ਉਹਦੀ ਸੰਗਤ ਦੇ ਵਿੱਚ ਜਾ ਕੇ ਸਾਰੇ ਦੇ ਸਾਰੇ ਇਹਨੇ ਵੀ ਉਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਹੀ ਤਾਂ ਇੱਥੇ ਗੱਲ ਕਹੀ ਨਾ ਕਿ ਤਿੰਨ ਤੇ ਸਦਾ ਡਰਾਨੇ ਰਹੀ ਹੈ, ਵੀ ਦੂਰ ਹੀ ਰਹੋ, ਡਰ ਕੇ ਹੀ ਰਹੋ ਇਹੋ ਜਿਹੇ ਬੰਦਿਆਂ ਤੋਂ, ਇਹਨਾਂ ਦੇ ਲਾਗੇ ਜਾਣ ਦੀ ਲੋੜ ਨਹੀਂ। ਅਤੇ ਨਾਲ ਹੀ ਪਹਿਲੇ ਬੰਦ ਵਿੱਚ ਇਹ ਗੱਲ ਵੀ ਕਹੀ ਸੀ, ਐਸੇ ਲੋਗਨ ਸਿਉਂ ਕਿਆ ਕਹੀ ਹੈ, ਕਹਿੰਦੇ ਇਹਨਾਂ ਲੋਕਾਂ ਨੂੰ ਕਹੀਏ ਕੀ ਸਮਝਾਈਏ ਇਹਨਾਂ ਲੋਕਾਂ ਨੂੰ, ਕਿਉਂਕਿ ਇਹ ਜਿਹੜੇ ਲੋਕ ਨੇ ਨਾ ਜਿਨ੍ਹਾਂ ਨੇ ਵਿਕਾਰਾਂ ਦੇ ਭੈੜੇ ਪ੍ਰਭਾਵ ਨਾਲ ਸਾਂਝ ਪਾਈ ਹੋਈ ਹੈ, ਗੁਣਾਂ ਨੂੰ ਤਿਆਗਿਆ ਹੋਇਆ, ਕਹਿੰਦੇ ਇਹ ਬੰਦੇ ਕੁਝ ਸਮਝਣ ਵਾਸਤੇ ਵੀ ਤਿਆਰ ਨਹੀਂ, ਕੁਝ ਸਿੱਖਣ ਵਾਸਤੇ ਵੀ ਤਿਆਰ ਨਹੀਂ। ਜੇ ਸਮਝਦੇ ਹੋਣ ਤਾਂ ਸਮਝਾਇਆ ਜਾ ਸਕਦਾ ਹੈ, ਪਰ ਇਹਨਾਂ ਲੋਕਾਂ ਨੂੰ ਆਪਣੇ ਆਪ ਦੇ ਉੱਤੇ ਇੰਨਾ ਮਾਣ, ਇੰਨਾ ਹੰਕਾਰ ਹੋ ਜਾਂਦਾ ਹੈ ਕਿ ਸਾਡੇ ਵਰਗਾ ਤਾਂ ਦੂਜਾ ਕੋਈ ਹੈ ਹੀ ਨਹੀਂ ਦੁਨੀਆ ਦੇ ਉੱਤੇ। ਜਿੰਨਾ ਮੈਨੂੰ ਪਤਾ ਹੈ ਸ਼ਾਇਦ ਕਿਸੇ ਹੋਰ ਨੂੰ ਪਤਾ ਹੀ ਨਹੀਂ, ਮੈਂ ਵੱਡਾ ਸਿੱਖ, ਮੈਂ ਵੱਡਾ ਖਾਲਸਾ, ਮੈਂ ਸਭ ਤੋਂ ਉੱਚਾ, ਇਹ ਹੰਕਾਰ ਹੋ ਜਾਂਦਾ ਕਈ ਵਾਰੀ ਬੰਦੇ ਨੂੰ, ਅਤੇ ਇਹ ਹੰਕਾਰ ਜਿਹੜਾ ਹੈ ਉਹਨੂੰ ਮਾਰਦਾ ਹੈ। ਕਹਿੰਦੇ ਫਿਰ ਡਰ ਕੇ ਹੀ ਰਹੋ ਇਹੋ ਜਿਹੇ ਬੰਦਿਆਂ ਦੇ ਕੋਲੋਂ। ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ ਹੈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਮੈਸੇਜ ਜਿਹੜਾ ਹੈ ਉਹ ਦੂਰ ਦੂਰ ਤੱਕ ਜਾ ਸਕੇ। ਜਿਨ੍ਹਾਂ ਵੀਰਾਂ ਭੈਣਾਂ ਨੇ ਹਜੇ ਤੱਕ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਦਿਓ ਅਤੇ ਆਲ 'ਤੇ ਜ਼ਰੂਰ ਕਲਿੱਕ ਕਰਿਓ ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਉਸਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਜਿਨ੍ਹਾਂ ਨੇ ਅਜੇ ਤੱਕ ਮੈਨੂੰ ਫੇਸਬੁੱਕ 'ਤੇ ਫੋਲੋ ਨਹੀਂ ਕੀਤਾ, ਬਲਜੀਤ ਸਿੰਘ ਦਿੱਲੀ ਦੇ ਨਾਂ 'ਤੇ ਮੇਰਾ ਫੇਸਬੁੱਕ ਪੇਜ ਹੈ, ਉੱਥੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਮੇਰੇ ਪੇਜ ਨੂੰ ਲਾਈਕ ਕਰ ਦਿਓ, ਨਿਊ ਅਪਡੇਟਸ ਤੁਹਾਡੇ ਤੱਕ ਪਹੁੰਚ ਜਾਣਗੀਆਂ। ਧੰਨਵਾਦ।